सकते हो कि एक स्कूल च खतरनाक बम पिया हो सकता है ते ओ भी ग्राउंड च जिथे छोटे छोटे बच्चे खेलते होंगे। जी हाँ, ये हैरान कर देने वाला मामला फिरोजपुर के कस्बा ममदोरता है जिथों के कन्या सरकारी सीनियर सैकेंडरी स्मार्ट स्कूल के ग्राउंड चो अणचलिया बम मिलिया, जिसकी सूचना मिलते ही पुलिस ने बम नू अपने कब्जे विच लैके इसकी सूचना फौज नू दे दित्ती है। स्कूल चौकीदार कक्कड़ सिंह ने दसाया कि स्कूल दी ग्राउंड विच भर्ती पै रही थी, जिस कारण ये बंब भर्ती पै रही मिट्टी दे नाल ही बाहरों स्कूल विच आया। उसने दसाया कि ओह ग्राउंड विच पई मिट्टी चो बंब दी नोक उसनू दिखाई दित्ती, जिस नू पुट्टन ते बंब बारे पता लग्या। ਅਤੇ ਸੂਚਨਾ ਸਕੂਲ ਸਟਾਫ ਨੂੰ ਵੀ ਦਿੱਤੀ ਗਈ। ਇਹ ਕੁੜੀਆਂ ਸਕੂਲ ਹੈ, ਮੇਰੇ ਨਾਂ ਕੱਕੜ ਸਿੰਘ ਹੈ, ਮੈਂ ਚੌਕੀਦਾਰ ਇੱਥੋਂ ਦਾ। ਇਹ ਕਿਵੇਂ ਮਿਲਿਆ ਬੰਬ? ਇਹ ਮਿਲਿਆ ਜੀ, ਅਸੀਂ ਇੱਥੋਂ ਉੱਥੋਂ ਪੌਦੇ ਲਗਾਉਂਦੇ ਆਏ ਅਤੇ ਇੱਥੇ ਆ ਠੰਡ ਹੋਏ, ਇੱਥੋਂ ਜਿਹੀ ਛੁੱਟੀ ਜਾ ਰਹੇ ਸੀ ਖਾਣਾ ਖਾਣ, ਉਦੋਂ ਬਾਅਦ ਦੇਖਿਆ ਵੀ ਇੱਥੇ ਆ ਕੀ ਲੋਹਾ ਜਿਹਾ ਪਿਆ, ਥੋੜ੍ਹਾ ਜਿਹਾ ਮੀਂਹ ਦੇ ਨਾਲ ਚਿਲਕਿਆ ਅਤੇ ਅਸੀਂ ਆਖਿਆ ਚਲੋ ਹੋ ਰਿਹਾ ਤਾਂ ਲੋਹਾ ਕੱਢ ਲਈਏ, ਉਹ ਮੈਂ ਕਸੀਆ ਮਾਰਾ ਅਤੇ ਉਹ ਤਾਂ ਬੰਬ ਨਿਕਲਿਆ ਵੱਡਾ ਸਾਰਾ। ਅਤੇ ਫਿਰ ਤੁਸੀਂ ਅਧਿਕਾਰੀਆਂ ਨੂੰ ਸੂਚਿਤ ਕੀਤਾ? ਫਿਰ ਅਧਿਕਾਰੀਆਂ ਨੂੰ ਕਿਹਾ, ਉਹ ਫਿਰ ਸਾਰੇ ਇੱਥੇ ਦੇਖਦੇ ਨੇ ਵੀ ਬੰਬ ਹੀ ਹੈ, ਕੋਈ ਆ ਕੇ ਬੋਤਲ ਹੈ ਮਰੀ ਜੀ ਗਈ ਸੀ ਅਤੇ ਮੈਂ ਕਿਹਾ ਨਹੀਂ, ਮੈਨੂੰ ਤਾਂ ਬੰਬ ਲੱਗਦਾ ਅਤੇ ਭਾਰਾ ਹੈ ਵਜਨ ਅਤੇ ਡਰ ਦਾ ਮਾਹੌਲ ਬਣਿਆ ਹੋਇਆ। ਹੁਣ ਤਾਂ ਡਰਦਾ ਹੀ ਹੈ ਵੀ ਅਸੀਂ ਕੋਈ ਕਹਿੰਦੇ ਸੀ ਵੀ ਖਤਮ ਹੋਇਆ ਪਿਆ, ਇਹਦਾ ਕੋਈ ਡਰ ਨਹੀਂ, ਕੋਈ ਕਿਵੇਂ ਕਹਿੰਦਾ ਸੀ, ਪਰ ਇਹ ਹੁਣ ਜਿਹੜੇ ਤੁਸੀਂ ਇੱਥੋਂ ਆਏ ਨੇ ਉਹਦੇ ਬਹੁਤ ਖਤਰਨਾਕ। ਇਹ ਜਿੰਦਾ ਬੰਬ ਹੈ? ਇਹਨੇ ਇਹਦੇ ਬਾਰੇ ਨਹੀਂ ਪਤਾ ਸਰ ਵੀ ਸਹੀ ਹੈ ਕਿ ਚੱਲਿਆ ਵੈ ਕਿ ਲੱਗਦਾ ਹੈ, ਵੇਖਣ ਬੈ ਨਹੀਂ ਚੱਲਿਆ ਚੱਲਣ ਵਾਲਾ, ਪੁਰਾਣਾ ਜੰਗ ਲੱਗਿਆ ਹੋਇਆ, ਇਹ ਪੁਰਾਣਾ ਜੰਗਾਲਿਆ ਪਿਆ। ਇਹ ਬੈਗ ਦੇ ਵਿੱਚ ਸੀਗਾ? ਬੈਗ ਵਿੱਚ ਹੀ, ਬੈਗ ਫਟ ਕੇ ਅਤੇ ਅਸੀਂ ਬਾਹਰ ਇਸ ਵਿੱਚ ਟੋਏ ਵਿੱਚ ਕੱਢ ਲਿਆ ਅਤੇ ਬੈਗ ਵਿੱਚੇ ਰਹਿ ਗਿਆ, ਉਦੋਂ ਬਾਅਦ ਮੈਂ ਚਲਾ ਗਿਆ ਤਾਂ ਇੱਥੇ ਹੋਰ ਆਏ ਨੇ, ਉਹਨਾਂ ਬੈਗ ਵੀ ਵਿੱਚੋਂ ਕੱਢ ਲਿਆ। ਨਾਮ ਕੀ ਹੈ? ਸਹਾਇਕ ਥਾਣੇਦਾਰ ਹਰਬੰਸ ਸਿੰਘ ਨੇ ਦੱਸਿਆ ਕਿ ਇਸ ਦੀ ਸੂਚਨਾ ਸੀਨੀਅਰ ਅਧਿਕਾਰੀਆਂ ਨੂੰ ਦੇਣ ਦੇ ਨਾਲ ਨਾਲ ਫੌਜ ਨੂੰ ਵੀ ਸੂਚਿਤ ਕਰ ਦਿੱਤਾ ਗਿਆ। ਬੰਬ ਸੈੱਲ ਮਿਲਿਆ ਜੀ, ਸਾਰੇ ਸੈੱਲ ਲਿਖ ਕੇ, ਇਹ ਆਰਮੀ ਨੂੰ ਪਤਾ ਜੋ ਹੈ, ਸਾਨੂੰ ਪੂਰੀ ਜਾਣਕਾਰੀ ਨਹੀਂ, ਜਾਂ BSF ਜਾਂ ਆਰਮੀ ਨੂੰ ਪਤਾ ਜੀ, ਇਹ ਜੰਗਾਲਿਆ ਹੈ ਪੂਰਾ ਜੀ। ਅਤੇ ਇੱਕ ਇਹ ਖੁਦਾਈ ਦੇ ਵਿੱਚ ਮਿਲਿਆ, ਕੀ ਕਿਵੇਂ ਮਿਲਿਆ ਹੈਗਾ ਜੀ? ਸਕੂਲ ਖੁਦਾਈ 'ਚ ਮਿਲਿਆ, ਪਿੱਛੋਂ ਮਿੱਟੀ ਆਈ ਜੀ ਇੱਥੇ। ਅੱਛਾ ਜੀ। ਅਤੇ ਮਿੱਟੀ ਜੂ ਜਵਾਇਆ ਇੱਥੇ। ਅੱਛਾ। ਸਟਾਫ ਦੇ ਮੁਤਾਬਕ ਦੱਸਣ ਮੁਤਾਬਕ ਇੱਥੇ ਮਿੱਟੀ 'ਤੇ ਇੱਥੇ ਕੰਮ ਚੱਲਦਾ ਰਿਹਾ 2-3 ਦਿਨ ਇੱਥੇ, ਅਤੇ ਉਹ ਮਿੱਟੀ ਇੱਥੇ ਪਰਾਈ ਹੋਈ ਅਤੇ ਪਰਾਈ ਦੇ ਵਿੱਚ ਹੀ ਆ ਰਿਹਾ ਮਿੱਟੀ। ਇਹ ਅੱਗੇ ਸੀਨੀਅਰ ਅਫਸਰਾਂ ਜਾਣਕਾਰੀ ਦੇਤੀ ਹੈ, ਆਰਮੀ ਦੇ ਅਫਸਰਾਂ ਨੂੰ ਦੇਤੀ, ਆਰਮੀ ਦੇ ਕਰਨਗੇ ਜੋ ਕਾਰਵਾਈ ਕਰਦੇ, ਡਿਸਪੋਜ ਕਰਦੇ ਆ ਜੋ ਕਰਦੇ ਆ ਉਹੀ ਕਰ ਸਕਦੇ ਆ ਜੀ। ਦੱਸੀਏ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ 11ਵੀਂ ਅਤੇ 12ਵੀਂ ਦੀਆਂ ਕਲਾਸਾਂ ਲਗਾਉਣ ਲਈ ਸਕੂਲ ਖੋਲ੍ਹੇ ਜਾ ਚੁੱਕੇ ਹਨ, ਜਿਸ ਦੇ ਚੱਲਦਿਆਂ ਉਕਤ ਸਮਾਰਟ ਸਕੂਲ ਵਿੱਚ 300 ਦੇ ਕਰੀਬ ਵਿਦਿਆਰਥਣਾਂ ਪੜ੍ਹਨ ਦੇ ਲਈ ਸਕੂਲ ਆ ਰਹੀਆਂ ਹਨ ਅਤੇ ਸਕੂਲ 'ਚ ਅਣਚਲਿਆ ਬੰਬ ਮਿਲਣ ਕਰਕੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਫਿਰੋਜ਼ਪੁਰ ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।